ਤੁਹਾਨੂੰ अस्सलाम वालेकुम जी। ਅੱਜ ਅਸੀਂ ਜਾ ਰਹੇ ਹਾਂ ਛੋਟਾ ਜਿਹਾ ਮੈਨੇਜਮੈਂਟ ਦਾ ਸਾਡੇ ਕੋਲ ਇਵੈਂਟ ਆਇਆ, ਕਿਉਂਕਿ ਅਸੀਂ ਇਵੈਂਟ ਪਲੈਨਰ ਆ ਇਸ ਕਰਕੇ ਸ਼ਾਦੀ ਦਾ ਸਿਆਲਕੋਟ ਇੱਕ ਛੋਟਾ ਜਿਹਾ ਇਵੈਂਟ ਆਇਆ ਵਾ ਤੇ ਉਹ ਇਵੈਂਟ ਕਰਨ ਜਾ ਰਹੇ ਹਾਂ ਅਸੀਂ। ਤੁਹਾਨੂੰ ਦਿਖਾਵਾਂਗੇ इंशाल्लाह लाइव। ठीक हो गया जी, ये हमारा शहर मामूगंज। अच्छा कि रोक बनाते जी हम पहुंच गए हैं जनाब। Vale.